ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ। ਇਹ ਆਪਣਾ ਟਰਾਲਾ US ਟੈਕਸਸ ਦੀ ਗੱਲ ਹੈ ਅਤੇ ਆਪਾਂ ਲੋਡ ਲੈ ਕੇ ਗਏ ਸੀ ਅਤੇ ਹਲੇ ਡੋਕ 'ਤੇ ਤਾਰ ਕੇ ਖਾਲੀ ਹੋਇਆ ਸੀ ਤਕਰੀਬਨ ਇਹ ਟਰਾਲਾ, ਅਤੇ ਵਿੱਚ ਕੈਬਨ ਦੇ ਸੁੱਤੇ ਪਏ ਸੀ ਅਤੇ ਆਵਾਜ਼ ਆ ਰਹੀ ਸੀ ਅੰਦਰ ਵੀ ਜਦੋਂ ਕੋਈ ਬਹੁਤ ਜ਼ੋਰ ਕੇ ਸਮਾਨ ਮਾਰ ਰਿਹਾ ਹੁੰਦਾ ਟ੍ਰੇਲਰ 'ਚ। ਅਤੇ ਪਹਿਲਾਂ ਤਾਂ ਆਪਾਂ ਨੂੰ ਇੱਦਾਂ ਸੀ ਵੀ ਕਿਤੇ ਸ਼ਾਇਦ ਤਾਰ ਹੀ ਰਹੇ ਨੇ, ਬਾਅਦ 'ਚੋਂ ਇੱਕ ਵਾਰੀ ਸੋਚਿਆ ਚੱਲ ਬਾਹਰ ਉਤਰ ਕੇ ਦੇਖ ਹੀ ਲਈਏ ਹੈ ਨਾ ਵੀ ਇੰਨੀ ਜ਼ੋਰ ਕੇ ਕਿਹੜਾ ਤਾਰ ਰਿਹਾ, ਅਤੇ ਦੇਖਿਆ ਟਰਾਲੇ ਨੂੰ ਅੱਗ ਲੱਗੀ ਹੋਈ ਸੀ। ਮਹਾਰਾਜ ਜੇ ਕਿਤੇ ਨਾ ਬਾਹਰ ਨਿਕਲ ਕੇ ਦੇਖਦੇ ਫਿਰ ਤੁਹਾਨੂੰ ਪਤਾ ਹੀ ਹੈ ਨਤੀਜਾ ਕੀ ਹੋਣਾ ਸੀ ਇਹਦਾ। ਅਤੇ ਇੱਕ ਵਾਰੀ ਮੇਰਾ ਵੀਰ ਜਿੱਦਾਂ ਕਿਸੇ ਨਾਲ ਵੀ ਕੋਈ ਵੀ ਇੱਦਾਂ ਦੀ ਹੁੰਦੀ ਹੈ ਇਗਨੋਰ ਨਾ ਕਰਿਆ ਕਰੋ ਗੱਲ ਨੂੰ, ਅਤੇ ਆਪਦਾ ਬਾਹਰ ਨਿਕਲ ਕੇ ਜਾਂ ਕੋਈ ਵੀ ਇੱਦਾਂ ਦੀ ਵੀ ਹੁੰਦੀ ਹੈ ਸਿਚੁਏਸ਼ਨ ਮਾੜਾ ਦੇਖ ਲਿਆ ਕਰੋ। ਅਤੇ ਆਹ ਅਸੀਂ ਬਾਹਰ ਉੱਤਰ ਕੇ ਦੇਖ ਲਿਆ ਅਤੇ ਟਰਾਲੇ ਨੂੰ ਅੱਗ ਲੱਗੀ ਹੋਈ ਸੀ, ਸਮਾਨ ਵੀ ਨਹੀਂ ਕੱਢ ਹੋਇਆ ਮੇਰੇ ਵਿੱਚ। ਅਤੇ ਬਾਕੀ ਸਾਰੇ ਚੜ੍ਹਦੀ ਕਲਾ ਵਿੱਚ ਰਹੋ।